तिलक जन्यू राख प्रवता का कीनो बड़ो कलु मैं साका साधन हेत जीति इति जिन करी शीस दिया पर सी न उचरी बाणी गुरु गुरु है बाणी विच बाणी अमृत सारे गुरबाणी कह सेवक जन मन पर तख गुरु निस्तारे गुरु रूप गुरु खालसा साध संगत जी आप संगतां वडभागी हो कि एक सत्याग्रह दे विच भी गुरबाणी का आनंद माण रहे हो अथवा बाबाणियां कहानियां पोत सपोत करेन गुरु साहिबान दे शहीदी गुरपुरब मनाउण वास्ते ठीकरी बार्डर ते कुंडली बार्डर ते संगत जो पिछले 26-27 तरीक तो पिछले महीने तो लैके इत्थे अपने हक्कां दे लई डटियां होईयां हन सरबत संगत ने कीर्तन का आनंद माणिया दास फतेह अर्ज करेगा गज के फतेह बुलायो दूर तक जिथे तक मेरी आवाज जाती है संगत सजियां हुई हैं सब संगत दास की भी हाजरी लवाओ अपनी भी हाजरी लवाओ गज के बुलाओ फतेह वाहेगुरु जी का खालसा वाहेगुरु जी की फतेह। अज दे जो शहीदी पुरब के संबंध में ही आप जी नाल विचार करनी है हुणे ही रागी जत्थे ने बड़े श्रद्धा भावना रस भिन्नी आवाज विच सतगुरु साहब सच्चे पातशाह जी का शब्द सरवण करवाया है तेग बहादुर सी किरिया करी ना किन्हू आण वो किहड़ा कारज सी जिहड़ा गुरु साहब ने किया आप जानदे हो सारे पर आपां संखेप विच दोहरावणा है जदों धन गुरु तेग बहादुर साहब सच्चे पातशाह जी दखण दी यात्रा करके सो पटना साहब तो हुंदिया होया सतगुरु जी पंजाब आनंदपुर साहब की धरती ते सजे होए हन उस समय बालक गोबिंद राय गुरु गोबिंद सिंह महाराज की उम्र 9 साल की सी जदों हिंदुस्तान दे विच औरंगजेब एक धर्म करन देन दी खातर कि केवल इस्लाम धर्म ही होवेगा होर धर्म इत्थे नहीं रहन देना इसलिए तिलक अते जन्यू नूं खत्म करन दा तहैया कर लिया। बहुत सारे विद्वान सियाने पंडतां ने देवी देवत्यां दी आराधना कीती पर अखीर नूं उन्हां गुरु नानक दा दर तकिया धन गुरु तेग बहादुर साहब दे चरणां विच आनंदपुर साहब पहुंचे जदों बहुत ही अधीन मुरझाए हुए चेहरे सतगुरु पातशाह जी ने तके ते गुरु साहब दे दर दा सूल है जो सरने आवै तिस कंठ लावा बिरद स्वामी संदा। सतगुरु जी ने पुछिया कि भाई की कारण है तुसी क्यों इन्ना चिंता दे ग्रसे हुए जापदे हो कदा तुहानू फिक्र लगा होया तां कृपा राम जो उन्हां पंडतां की अगवाई कर रहा सी उन्हें बड़ी निम्रता सहित बेनती की सतगुरु जी असी कोई दर नहीं छड़िया हर दर ते मिन्नत की हर दर दा ते प्रार्थना की पर दिनों दिन तिलक जन्यू खतरे विच जापदा है। याद रहे कि पहले सरूप विच धन गुरु नानक साहब सच्चे पातशाह जी ने तिलक नहीं सी पहनिया वाहिगुरु जनेऊ नहीं सी पहनिया तिलक नहीं सी लाया क्योंकि शब्द जीती शब्द मंडली की तोस अपना पंथ निराला सतगुरु जी ने अपना पंथ ही वखरा कर लिया सी इस करके बहुत सारे वहिमा भरमा विचों कढ़िया सी पर सतगुरु जी किसी धर्म के विरोधी भी नहीं सन। जदों ये गल सुनी तो बड़े सतगुरु सच्चे पातशाह जी सोच के कहन लगे
ਹਲੇ ਇਹ ਬਚਨ ਵਿੱਚ ਆ ਬਲਾਹ ਚੱਲ ਰਹੇ ਸਨ ਕਿ ਬਾਲ ਉਮਰ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦੇ ਸਾਹਿਬਜ਼ਾਦੇ ਗੋਬਿੰਦ ਰਾਏ ਵੀ ਉਸ ਪੰਗਤ ਵਿੱਚ ਬਨਾਲ ਵਿੱਚ ਆ ਕੇ ਸਭਾ ਵਿੱਚ ਆ ਕੇ ਸੱਜ ਗਏ ਤੇ ਇਹਨੇ ਨੂੰ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਫਰਮਾਉਣ ਲੱਗੇ ਕਿ ਪੰਡਿਤ ਜੀ ਜਿੰਨਾ ਜ਼ੁਲਮ ਵੱਧ ਚੁੱਕਾ ਹੈ ਜਿੰਨਾ ਤਸ਼ੱਦਦ ਵੱਧ ਚੁੱਕਾ ਹੈ ਜਿੱਡੀ ਵੱਡੀ ਪੱਧਰ ਤੇ ਇਹ ਧਰਮ ਤਿਲਕ ਤੇ ਜੰਜੂ ਦਾ ਹਿੰਦੂ ਧਰਮ ਖਤਰੇ ਵਿੱਚ ਹੈ ਇੱਥੇ ਇੱਕ ਬਹੁਤ ਵੱਡੀ ਕੁਰਬਾਨੀ ਦੀ ਜ਼ਰੂਰਤ ਹੈ ਤਾਂ ਇਹ ਧਰਮ ਨੂੰ ਠੱਲ ਪਏਗੀ ਤਾਂ ਸਤਿਗੁਰੂ ਬਾਲ ਉਮਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਹਾ ਕਿ ਸਤਿਗੁਰੂ ਜੀ ਕਿਹੋ ਜਿਹੀ ਕੁਰਬਾਨੀ ਚਾਹੀਦੀ ਹੈ ਕਹਿੰਦੇ ਬਹੁਤ ਹੀ ਪਵਿੱਤਰ ਆਤਮਾ ਕੋਈ ਬ੍ਰਹਮ ਗਿਆਨੀ ਸਰੂਪ ਇਹਨਾਂ ਦੇ ਲਈ ਕੁਰਬਾਨੀ ਕਰੇ ਤਾਂ ਇਹ ਧਰਮ ਦਾ ਬਚਾਅ ਹੋਏਗਾ ਤੇ ਬਾਲ ਉਮਰ ਵਿੱਚ ਹੀ ਹੱਥ ਜੋੜ ਕੇ ਕਿਹਾ ਪਿਤਾ ਜੀ ਤੁਹਾਡੇ ਤੋਂ ਪਵਿੱਤਰ ਆਤਮਾ ਕੌਣ ਹੋ ਸਕਦਾ ਹੈ ਆਪ ਕਿਰਪਾ ਕਰੋ ਇਹਨਾਂ ਦਾ ਧਰਮ ਬਚਾਓ ਸਤਿਗੁਰੂ ਪਾਤਸ਼ਾਹ ਜੀ ਨੇ ਕਿਹਾ ਲਾਲ ਜੀ ਮੈਂ ਇਹੀ ਸੁਣਨਾ ਚਾਹੁੰਦਾ ਸੀ ਕਿ ਆਪ ਇਹ ਬਚਨ ਕਰੋ ਤੇ ਮੈਂ ਸਮਝ ਲਵਾਂ ਕਿ ਮੇਰੇ ਤੋਂ ਬਾਅਦ ਤੁਸੀਂ ਸਾਰੇ ਇਸ ਜ਼ੁਲਮ ਨੂੰ ਠੱਲ ਪਾਉਣ ਵਾਸਤੇ ਲੋੜੀਂਦਾ ਪ੍ਰਬੰਧ ਕਰੋਗੇ ਉਪਰਾਲਾ ਕਰੋਗੇ ਯਤਨ ਕਰੋਗੇ ਤਾਂ ਸਤਿਗੁਰੂ ਪਾਤਸ਼ਾਹ ਜੀ ਨੇ ਗੋਬਿੰਦ ਰਾਏ ਦੇ ਬਚਨ ਸੁਣ ਕੇ ਉਹਨਾਂ ਪੰਡਿਤਾਂ ਨੂੰ ਕਹਿ ਦਿੱਤਾ ਕਿ ਜਾਓ ਪੰਡਿਤ ਜੀ ਔਰੰਗਜ਼ੇਬ ਨੂੰ ਕਹਿ ਦਿਓ ਜੋ ਗੁਰੂ ਤੇਗ ਬਹਾਦਰ ਸਾਹਿਬ ਤਿਲਕ ਪਹਿਨ ਲਵੇ ਜਨੇਊ ਵਾਹਿਗੁਰੂ ਜਨੇਊ ਲਾ ਦੇਵੇ ਇਸਲਾਮ ਧਰਮ ਨੂੰ ਮੰਨ ਲਵੇ ਤਾਂ ਅਸੀਂ ਸਾਰੇ ਹਿੰਦ ਵਾਸੀ ਜਿੰਨੇ ਹਿੰਦੂ ਆ ਦੁਨੀਆਂ ਵਿੱਚ ਅਸੀਂ ਆਪਣੇ ਆਪ ਹੀ ਤਿਲਕ ਜੰਜੂ ਉਤਾਰ ਕੇ ਇਸਲਾਮ ਨੂੰ ਧਾਰਨ ਕਰ ਲਵਾਂਗੇ ਮਨ ਵਿੱਚ ਬੜੇ ਪ੍ਰਸੰਨ ਹੋਏ ਕਿ ਗੁਰੂ ਸਾਹਿਬ ਸਮਰੱਥ ਨੇ ਇਹ ਸਾਡੀ ਰੱਖਿਆ ਕਰ ਸਕਦੇ ਨੇ ਔਰੰਗਜ਼ੇਬ ਨੂੰ ਸੁਨੇਹਾ ਲਾ ਦਿੱਤਾ ਔਰੰਗਜ਼ੇਬ ਵੀ ਬੜਾ ਪ੍ਰਸੰਨ ਹੋਇਆ ਕਿ ਇੱਕ ਸਾਧੂ ਨੂੰ ਮਨਾਉਣਾ ਕੀ ਔਖਾ ਹੈ ਮਨਾ ਲਵਾਂਗੇ ਹਰ ਤਰ੍ਹਾਂ ਦੀ ਮਿਹਨਤ ਕਰਾਂਗੇ ਨਹੀਂ ਮੰਨੇਗਾ ਫਿਰ ਹਕੂਮਤ ਦਾ ਡਰ ਦੇਵਾਂਗੇ ਇਸ ਕਾਰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਪੈਗਾਮ ਭੇਜ ਦਿੱਤਾ ਕਿ ਤੁਸੀਂ ਦਿੱਲੀ ਆਓ ਸਤਿਗੁਰੂ ਪਾਤਸ਼ਾਹ ਜੀ ਦਿੱਲੀ ਆਏ ਮੈਂ ਸੰਖੇਪ ਵਿੱਚ ਬੇਨਤੀ ਕਰਾਂਗਾ ਰਸਤੇ ਵਿੱਚ ਬਹੁਤ ਪ੍ਰਚਾਰ ਕਰਦੇ ਆਏ ਨਿਸ਼ਾਨ ਬਣੇ ਨੇ ਉਸ ਥਾਵਾਂ ਤੇ ਗੁਰਦੁਆਰਾ ਸਾਹਿਬ ਬਣੇ ਨੇ ਇੱਧਰ ਆਗਰੇ ਤੋਂ ਅੱਗੇ ਸਤਿਗੁਰੂ ਜੀ ਲੰਘ ਗਏ ਆਗਰੇ ਤੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪ ਹੀ ਇੱਕ ਬਹਾਨਾ ਬਣਾਇਆ ਤੇ ਗ੍ਰਿਫਤਾਰੀ ਦੇ ਦਿੱਤੀ ਜਦੋਂ ਸਤਿਗੁਰੂ ਪਾਤਸ਼ਾਹ ਜੀ ਨੂੰ ਚਾਂਦਨੀ ਚੌਕ ਕੋਤਵਾਲੀ ਵਿੱਚ ਰੱਖਿਆ ਗਿਆ ਤੇ ਉੱਥੇ ਸਤਿਗੁਰੂ ਨੂੰ ਸਾਰਾ ਕੁਝ ਇਹ ਕਿਹਾ ਗਿਆ ਕਿ ਹਿੰਦੂ ਲੋਕ ਚਾਹੁੰਦੇ ਨੇ ਕਿ ਅਸੀਂ ਤਾਂ ਇਸਲਾਮ ਨੂੰ ਧਰਮ ਧਾਰਨ ਕਰਾਂਗੇ ਜੇ ਆਪ ਜੀ ਕਿਰਪਾ ਕਰੋ ਆਪ ਤੋਂ ਪੀਰ ਹੋ ਫਕੀਰ ਹੋ ਅੱਲਾ ਨੂੰ ਵੀ ਉਹੀ ਮੰਨਦੇ ਹੋ ਖੁਦਾ ਨੂੰ ਵੀ ਉਹੀ ਮੰਨਦੇ ਹੋ ਪਰਮਾਤਮਾ ਨੂੰ ਭਗਵਾਨ ਨੂੰ ਇੱਕ ਹੀ ਮੰਨਦੇ ਹੋ ਇਸ ਕਰਕੇ ਤੁਸੀਂ ਇਸਲਾਮ ਨੂੰ ਧਾਰਨ ਕਰ ਲਓ ਬੜੀ ਵਾਰਤਾ ਬਹੁਤ ਵਾਰ ਵਾਰਤਾ ਹੋਈ ਪਰ ਸਤਿਗੁਰੂ ਜੀ ਨੇ ਕਿਹਾ ਨਹੀਂ ਪਰਮਾਤਮਾ ਸਭ ਤੋਂ ਸਿਆਣਾ ਹੈ ਪਰਮਾਤਮਾ ਸਭ ਤੋਂ ਸਮਰੱਥ ਹੈ ਜਿੱਥੇ ਜਿਹੜੇ ਧਰਮ ਵਿੱਚ ਉਸਨੇ ਪੈਦਾ ਕੀਤਾ ਉਹ ਧਰਮ ਬਦਲੀ ਨਹੀਂ ਕਰਨਾ ਚਾਹੀਦਾ ਇਸ ਵਾਸਤੇ ਅਸੀਂ ਵੀ ਨਹੀਂ ਕਰਾਂਗੇ ਤੇ ਜਿਵੇਂ ਜਿਵੇਂ ਇਹ ਵਾਰਤਾ ਵੱਧਦੀ ਗਈ ਸਤਿਗੁਰੂ ਦੀ ਦ੍ਰਿੜਤਾ ਦੇ ਨਾਲ ਇਹ ਬਚਨ ਧਰਾਉਂਦੇ ਗਏ ਤਾਂ ਫਿਰ ਸਤਿਗੁਰੂ ਨੂੰ ਇੱਕ ਪਿੰਜਰੇ ਵਿੱਚ ਬੰਦ ਕਰ ਦਿੱਤਾ ਗਿਆ ਉੱਥੇ ਪਹਿਰੇ ਲੱਗੇ ਨੇ ਕੋਤਵਾਲ ਖੜੇ ਨੇ ਤੇ ਇੱਕ ਰਾਤ ਭਾਈ ਮਤੀ ਦਾਸ ਜੋ ਪੰਜ ਸਿੱਖ ਗੁਰੂ ਦੇ ਨਾਲ ਆਏ ਸਨ ਸਤਿਗੁਰੂ ਪਾਤਸ਼ਾਹ ਜੀ ਨੂੰ ਹੱਥ ਜੋੜ ਕੇ ਬੇਨਤੀ ਕਰਨ ਲੱਗਾ ਸਤਿਗੁਰੂ ਜੀ ਅਸੀਂ ਇਸ ਗੱਲ ਨੂੰ ਤੇ ਸਮਝਦੇ ਹਾਂ ਕਿ ਆਪ ਜੀ ਨੇ ਕਰਾਮਾਤ ਨਹੀਂ ਦਿਖਾਉਣੀ ਆਪ ਜੀ ਇੱਕ ਭਾਣੇ ਵਿੱਚ ਪ੍ਰਸੰਨ ਹੋ ਪਰ ਜੇ ਸਾਨੂੰ ਹੁਕਮ ਕਰਦੇ ਹੋ ਤੇ ਇਸ ਜ਼ਾਲਮ ਔਰੰਗਜ਼ੇਬ ਦੀਆਂ ਜੜਾਂ ਪੁੱਟ ਦਈਏ ਲਾਹੌਰ ਤੇ ਦਿੱਲੀ ਖੜਕਾ ਦਈਏ ਮਹਾਰਾਜ ਕਹਿੰਦੇ ਮਤੀ ਦਾਸ ਤੇਰੇ ਚ ਤਾਕਤ ਕਿੱਥੋਂ ਆਈ ਤੇ ਮਤੀ ਦਾਸ ਨੇ ਹੱਥ ਜੋੜੇ ਕਿ ਮਹਾਰਾਜ ਆਪ ਸਮੁੰਦਰ ਹੋ ਸਮੁੰਦਰ ਇਸ ਤਾਕਤ ਦੇ ਮੇਰੇ ਵਿੱਚ ਤੇ ਕਿਣਕਾ ਹੈ ਆਪ ਜੀ ਦੀ ਦਇਆ ਕਰਕੇ ਆਪ ਜੀ ਦੀ ਰਹਿਮਤ ਕਰਕੇ
ते फिर कहिंदे भाई जी असी उसदे भाणे विच प्रसन्न है ते गुरमुखा तू भी प्रसन्न रहो। ये बचन सुने एक दरोगे ने भी सुने, उन्हें औरंगजेब नूं कहा तू ते गुरु तेग बहादुर साहब नूं इस्लाम विच लियाउणा चाहुणा है, पर मैं ते एक सिख तों आ गल सुनी एक सिख तों, ओह सिख ही इन्नी ताकत रखदे ने ते तू गलत थां ते हथ पा लिया। कहिंदा नहीं ओह सिख नूं लियाओ। फिर मती दास नूं पेश कीता, मती दास रात तू आ गल कही है? कहिंदा बिल्कुल कही है, तुहाडी सीआईडी बिल्कुल ठीक है, ये गल्लां मैं कहियां ने सतगुरु नूं। कहिंदे तू कोई शक्ति दिखा सकदा है? कहिंदा बेअंत शक्तियां दिखा सकदा है, मैं इस जुल्म हुकूमत दीआं जड़ां पुट सकदा है, पर मेरे गुरु दा हुक्म नहीं। जे कुछ वेखना चाहुंदे हो जाओ गुरु तेग बहादुर साहब तों आग्या लिया दिओ मैनूं, ते फिर मैं तुहानूं तुहाडे पाप कीते दा दिन ही तुहानूं तारा करके दिखा देंगा। पर जदों तक उत्थों मैनूं हुक्म नहीं मिलदा उदों तक मैं भाणे विच ऐ रजा विच ऐ, मैं गुरु दे हुक्म दी उलंघना नहीं कर सकदा। होर त्रैवक गए इन्नी वड्डी समर्था रखते हुए सिख अपने गुरु दे हुक्म विच किन्ने प्रबल ने ते गुरु किन्नी समर्था वाला होएगा। फिर कहा गया मती दास दूसरा पासा तक कहिंदे ओ की है? कहिंदे तैनू असीं इस्लाम विच लियाउणा तैनू। मती दास कहिंदा तुसीं भुलेखे विच हो, जे मैं गुरु दे भाणे विच आ सब कुछ करन तों रुकिया होया है कि तुहाडा की ख्याल है मैं गुरु दे हुकम तों बाहर चला जावांगा? बिल्कुल नहीं। कहिंदे फिर सानू हुक्म है आ तेरे वास्ते आरा तैयार कीता, आरा गेलियां विच बन के तैनू आरे नाल चीर दिता जाएगा। कहिंदा बिल्कुल मंजूर है, तुसी कर सकदे हो, तुहाडे कोले हुकूमत है, हुकूमत दा जोर है, हुकूमत दा नशा है। इस नशे दे विच हुकूमत अन्नियां हो जाया करदियां, कोई अर्ज नहीं, पर मैं तां मैनूं ते गुरु ने नेत्र दिते ने, मैं अपना धर्म क्यों छड्डांगा? तुसी चीर दो मैनूं आरे नाल। सतसंग जी चांदनी चौंक दे विच जिहड़ा हुण वी चौंक बणिया होया ना, इस चौंक दे विच गेलियां लिया के वड्डियां वड्डियां मती दास नूं सकंजियां च कस दित्ता ते काजी ने फतवा दे दित्ता, जरादा नूं कह दित्ता कि चीर दिओ मती दास नूं, ते मती दास नूं चीरना शुरू कीता। मैं संखेप विच बेनती करदा जावां, ते जदों चीर पाउणा शुरू कीता दहल गया काजी, कहिंदा रुक जो जला दो, मैनूं हुण तक भरम सी कि इहदा वहिम है कि इहनूं चीरांगे नहीं, पर तूं ही तां चीरना शुरू कर दित्ता, इस वास्ते रुक जो मैनूं एक वारी फिर गल कर लैण दिओ। ते दहले होए मन दे विच डरे हुए काजी ने फिर मती दास नूं कहा, मती दास एक वारी फिर सोचण दी जरूरत है, सोच लै। इत्थे कवि लिखदे ने, दो उंगलां जब सीस विच आरे पाया चीर, मती दास जी बोलदे सुन काजी तर धीर। कहिंदे धीरज रख, ਇਹ ਤਾਂ ਸਾਰਾ ਸਰੀਰ ਚੀਰਿਆ ਜਾਣਾ ਹੈ, ਦੋ ਉਂਗਲਾਂ ਚੀਰ ਦੇ ਨਾਲ ਜੋ ਖੂਨ ਦੇ ਫਰਾਟੇ ਚ ਫੁੱਟੇ ਨੇ, ਤੂੰ ਇਹਦੇ ਤੋਂ ਡਰ ਗਿਆ? ਕਹਿੰਦੇ ਰੋਮ ਰੋਮ ਵਿੱਚ ਮੈਂਡੜੇ ਪ੍ਰੀਤਮ ਵਸਿਆ ਆਪ। ਕਹਿੰਦੇ ਆਰਾ ਪਿਆਰਾ ਲੱਗਦਾ ਪਰ ਧਰਮ ਛੱਡਣਾ ਹੈ ਪਾਪ। ਟੁਕੜੇ ਮੇਰੇ ਸਰੀਰ ਦੇ ਕਰ ਦਿਓ ਲੱਖ ਕਰੋੜ, ਧਰਮ ਆਪਣਾ ਰੱਖ ਸੀ ਨਹੀਂ ਦੀਨ ਧਰਮ ਦੀ ਲੋੜ। ਆਰਾ ਪਿਆਰਾ ਲੱਗਦਾ ਤੁਸੀਂ ਕਾਰਾ ਕਰੋ ਬਣਾਏ, ਸਿਰ ਜਾਂਦਾ ਤਾਂ ਜਾਣ ਦਿਓ ਪਰ ਸਿੱਖੀ ਸਿਦਕ ਨਾ ਜਾਏ। ਇਹ ਕਿਹਾ ਉਹਨਾਂ ਨੇ ਕਿ ਮੇਰਾ ਸਿੱਖੀ ਸਿਦਕ ਨਾ ਜਾਏ, ਆਰੇ ਨਾਲ ਚੀਰ ਦਿਓ। ਚੀਰ ਦਿੱਤਾ ਭਾਈ ਮਤੀ ਦਾਸ ਨੂੰ, ਦੋ ਫਾੜ ਹੋ ਗਏ। ਜਦੋਂ ਲੱਕ ਤੱਕ ਚੀਰਿਆ ਦੋ ਫਾੜ ਹੋਏ, ਪੰਜ ਪ੍ਰਵਾਨ ਪੰਜ ਪ੍ਰਧਾਨ ਤੱਕ ਜਪਜੀ ਸਾਹਿਬ ਪੜਿਆ ਗਿਆ। ਗੁਰੂ ਸਾਹਿਬ ਨੇ ਕਿਹਾ ਸੀ ਪਿਆਰਿਆ ਤੇਰਾ ਪ੍ਰੇਮ ਹੈ ਜਪਜੀ ਸਾਹਿਬ ਦੇ ਨਾਲ, ਜਦੋਂ ਆਰਾ ਚੱਲਣ ਤੋਂ ਪਹਿਲਾਂ ਅਰਦਾਸ ਕਰੀ ਮਨ ਵਿੱਚ ਤੇ ਜਪਜੀ ਸਾਹਿਬ ਦਾ ਪਾਠ ਸ਼ੁਰੂ ਕਰੀ, ਜਪਜੀ ਸਾਹਿਬ ਪੜਿਆ ਗਿਆ ਪੰਜ ਪ੍ਰਵਾਨ ਤੱਕ, ਤੇ ਦੋਨੀ ਪਾਸੇ ਇੱਕ ਗੇਲੀ ਉਧਰ ਡਿੱਗ ਪਈ ਇੱਕ ਉਧਰ ਡਿੱਗ ਪਈ, ਨਾਲ ਮਤੀ ਦਾਸ ਦਾ ਦੋ ਫਾੜ ਸਰੀਰ ਵੀ ਡਿੱਗ ਪਿਆ।
ਤੇ ਜਿਵੇਂ ਮਹਾਰਾਜ ਜੀ ਤਾਬਿਆ ਬੈਠੇ ਜਾਂ ਹੁਣ ਇੱਥੇ ਪਾਠੀ ਸਿੰਘ ਸੁਖਮਨੀ ਸਾਹਿਬ ਦਾ ਪਾਠ ਕਰਦੇ ਸੀ ਨਾ ਰਲ ਕੇ ਤੇ ਦੋਵਾਂ ਫਾੜਿਆਂ ਵਿੱਚੋਂ ਬਾਕੀ ਦੀਆਂ ਬਾਕੀ ਦਾ ਜਪਜੀ ਸਾਹਿਬ ਜੀ ਦਾ ਪਾਠ ਹੋਇਆ ਜਦੋਂ ਅਖੀਰ ਤੇ ਕਿਹਾ ਨਾ ਜਿਨੀ ਨਾਮ ਧਿਆਇਆ ਗਏ ਮਸਕਤ ਕਾਲ ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ ਡਹਿਲ ਗਏ ਸਭ ਡਰ ਗਏ ਕਿ ਕੀ ਬਣਿਆ ਇਹ ਤੇ ਚੀਰਨ ਤੋਂ ਬਾਅਦ ਵੀ ਫਾੜ ਬੋਲਦੇ ਨੇ ਇਸੇ ਤਰ੍ਹਾਂ ਸਾਧ ਸੰਗਤ ਭਾਈ ਦਿਆਲਾ ਜੀ ਨੂੰ ਦੇਗਿਆਂ ਵਿੱਚ ਉਬਾਲ ਕੇ ਆਲੂ ਦੀ ਤਰ੍ਹਾਂ ਉਬਾਲ ਦਿੱਤਾ ਗਿਆ ਪਰ ਉਸ ਪਿਆਰੇ ਨੇ ਵਾਹਿਗੁਰੂ ਸਿਮਰਨ ਵਿੱਚ ਸੁਰਤੀ ਜੋੜੀ ਸੁਖਮਨੀ ਸਾਹਿਬ ਪੜਿਆ ਸਾਧ ਸੰਗਤ ਜੀ ਇਸੇ ਤਰ੍ਹਾਂ ਭਾਈ ਸਤੀ ਰਾਮ ਜੀ ਨੂੰ ਇਹ ਦੋਵੇਂ ਭਰਾ ਸਨ ਭਾਈ ਦਿਆਲਾ ਤੇ ਭਾਈ ਸਤੀ ਰਾਮ ਜੀ ਦੋਵੇਂ ਸਕੇ ਭਰਾ ਸਨ ਇਹਨਾਂ ਨੂੰ ਜਦੋਂ ਰੂੰ ਲਪੇਟ ਕੇ ਤੇਲ ਪਾ ਕੇ ਅੱਗ ਲਾ ਕੇ ਸਾੜ ਦਿੱਤਾ ਗਿਆ ਪਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਧਿਆਨ ਧਰ ਕੇ ਵਾਹਿਗੁਰੂ ਸਿਮਰਨ ਵਿੱਚ ਤਿੰਨਾਂ ਹੀ ਪਿਆਰਿਆਂ ਨੇ ਸ਼ਹਾਦਤਾਂ ਪਾ ਦਿੱਤੀਆਂ ਤੇ ਉਹਨਾਂ ਦੀ ਸ਼ਹੀਦੀ ਵੀ ਹੈ ਫਿਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੂੰ ਫਿਰ ਪੁੱਛਣ ਲੱਗੇ ਤੇ ਪਰ ਡਰ ਗਏ ਹੁਣ ਤੱਕ ਤੇ ਪਤਾ ਲੱਗ ਗਿਆ ਸੀ ਕਿ ਨਹੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਜਿਨ੍ਹਾਂ ਨੇ ਬਾਣੀ ਰਜ ਦਿੱਤ ਭੈ ਕਾਹੋਂ ਕੋ ਦੇਤ ਨਹਿ ਭੈ ਮਾਣ ਧਿਆਨ ਨਹੀਂ ਕਿਸੇ ਦਾ ਡਰ ਮੰਨਣਾ ਤੇ ਨਹੀਂ ਕਿਸੇ ਨੂੰ ਡਰਾਉਣਾ ਉਹਨਾਂ ਨੂੰ ਡਰਾਇਆ ਕਿਵੇਂ ਜਾ ਸਕਦਾ ਇਸ ਵਾਸਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਫਿਰ ਪੁੱਛਿਆ ਗਿਆ ਤੇ ਹਰ ਤਰ੍ਹਾਂ ਦੀ ਮਿੰਨਤ ਵੀ ਕੀਤੀ ਗਈ ਕਿ ਅਸੀਂ ਮਿੰਨਤ ਕਰਦੇ ਹਾਂ ਕਿ ਤੁਸੀਂ ਇਸਲਾਮ ਧਰਮ ਦੇ ਪੀਰ ਕਹਾਓਗੇ ਬਹੁਤ ਵੱਡਾ ਧਰਮ ਹੈ ਬੜੇ ਦੇਸ਼ਾਂ ਦੇ ਵਿੱਚ ਫੈਲਿਆ ਹੋਇਆ ਧਰਮ ਹੈ ਇਸਲਾਮ ਗੁਰੂ ਜੀ ਕਿਰਪਾ ਕਰੋ ਤੁਸੀਂ ਇੱਕ ਵਾਰ ਇਹ ਕਹਿ ਦਿਓ ਕਿ ਅਸੀਂ ਇਸਲਾਮ ਧਰਮ ਨੂੰ ਅਪਣਾ ਲਿਆ ਕੁਝ ਵੀ ਤੁਹਾਨੂੰ ਤਬਦੀਲੀ ਕਰਨ ਦੀ ਲੋੜ ਨਹੀਂ ਮਹਾਰਾਜ ਕਹਿੰਦੇ ਨਹੀਂ ਤੁਸੀਂ ਚਾਹੁੰਦੇ ਹੋ ਕਿ ਦੋ ਤੋਂ ਇੱਕ ਕਰ ਦਈਏ ਹਿੰਦੂਆਂ ਤੇ ਮੁਸਲਮਾਨਾਂ ਵਿੱਚੋਂ ਇੱਕ ਰੱਖ ਲਈਏ ਪਰ ਅਕਾਲ ਪੁਰਖ ਨੂੰ ਭਾਉਂਦਾ ਦੋ ਤੋਂ ਤੀਜਾ ਖਾਲਸਾ ਪੰਥ ਪ੍ਰਗਟ ਹੋਵੇਗਾ ਤੁਸੀਂ ਯਾਦ ਰੱਖਿਓ ਉਹ ਖਾਲਸਾ ਪੰਥ ਪ੍ਰਗਟ ਹੋਵੇਗਾ ਜੋ ਜ਼ੁਲਮ ਦੇ ਮੂੰਹ ਮੋੜੇਗਾ ਸਾਧ ਸੰਗਤ ਇਹ ਬਚਨ ਸੁਣ ਕੇ ਜਦੋਂ ਇਹ ਪਤਾ ਲੱਗਾ ਕਿ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਵੀ ਅਡਲ ਹਨ ਤੇ ਫਿਰ ਸਤਿਗੁਰੂ ਨੇ ਕਿਹਾ ਕਿ ਅਸੀਂ ਵੀ ਜਪਜੀ ਸਾਹਿਬ ਜੀ ਦਾ ਪਾਠ ਕਰਾਂਗੇ ਪਾਠ ਕਰਕੇ ਜਦੋਂ ਅਸੀਂ ਉਸ ਅਕਾਲ ਪੁਰਖ ਨੂੰ ਨਮਸਕਾਰ ਕਰਾਂਗੇ ਤੁਸੀਂ ਸਾਡਾ ਵੀ ਸਿਰ ਵੱਢ ਲੈਣਾ ਸਾਡੇ ਤੇ ਵੀ ਤੇਗ ਚਲਾ ਦੇਣੀ ਸਾਧ ਸੰਗਤ ਜੀ ਅੱਜ ਦਿਨ ਇਹ ਚਾਂਦਨੀ ਚੌਂਕ ਦੇ ਵਿੱਚ ਤਿਲਕ ਜੰਨੂ ਰਾਖਾ ਪ੍ਰਭ ਤਾਕਾ ਕਿਨੋ ਵੱਡੋ ਕਲੂ ਮੈਂ ਸਾਕਾ ਸੀਸ ਦੀਆ ਪਰ ਸਿਰੜ ਨਾ ਦੀਆ ਸਾਧ ਸੰਗਤ ਐਸਾ ਕੋਈ ਗੁਰੂ ਹੋ ਸਕਦਾ ਜਿਹਨੇ ਆਪਣਾ ਤਿਲਕ ਧਾਰਨ ਨਹੀਂ ਕੀਤਾ ਬਲਕਿ ਤਿਲਕ ਦੀ ਖਾਤਰ ਹਿੰਦ ਬਚਾਉਣ ਦੀ ਖਾਤਰ ਅੱਜ ਧੰਨ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਨਾ ਹੁੰਦੀ ਤੇ ਹਿੰਦੁਸਤਾਨ ਦਾ ਨਕਸ਼ਾ ਆ ਹੁੰਦਾ ਇਹ ਨਕਸ਼ਾ ਹੋਣਾ ਸੀ ਪਰ ਨਹੀਂ ਜਿੱਥੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਕਤਲ ਕਰ ਦਿੱਤਾ ਗਿਆ ਸ਼ਹੀਦ ਕਰ ਦਿੱਤਾ ਗਿਆ ਅਵਰਤਾ ਦੇਖੋ ਕਿ ਜਿਹੜੇ ਹੁਕਮ ਰਾਣ ਦੀ ਇਸ ਹੁਕਮ ਦੇ ਨਾਲ ਸਤਿਗੁਰੂ ਸੱਚੇ ਪਾਤਸ਼ਾਹ ਦੀ ਸ਼ਹਾਦਤ ਹੋਈ ਜਾਂ ਔਰੰਗਾਬਾਦ ਉੱਥੇ ਔਰੰਗਜ਼ੇਬ ਦੀ ਕਬਰ ਬਣੀ ਹੋਈ ਮੈਂ ਦੋ ਵਾਰੀ ਗਿਆ ਉੱਥੇ ਇੱਕ ਝਾੜੂ ਬਰਦਾਰ ਬੈਠਾ ਹੁੰਦਾ ਤੇ ਉਹ ਪੰਜ ਪੰਜ ਪੈਸੇ ਮੰਗਦਾ ਹੈ ਰੁਪਈਆ ਰੁਪਈਆ ਮੰਗਦਾ ਕਾਹਦੇ ਲਈ ਕਹਿੰਦਾ ਜੇ ਤੁਸੀਂ ਮੈਨੂੰ ਪੈਸਾ ਦੇ ਦਿਓ ਤੇ ਮੈਂ ਔਰੰਗਜ਼ੇਬ ਦੀ ਕਬਰ ਦੇ ਉੱਤੇ ਦੀਵਾ ਜਗਾ ਦਿਆਂ ਦੀਵਾ ਜਗਾਉਣ ਦਾ ਕੋਈ ਵਾਲੀ ਵਰਤ ਨਹੀਂ ਹੈਗਾ ਅੱਜ ਤੇ ਦੂਜੇ ਪਾਸੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੀ ਜਿੱਥੇ ਸ਼ਹਾਦਤ ਹੋਈ ਉੱਥੇ ਲੰਮੀਆਂ ਲਾਈਨਾਂ ਲੱਗਦੀਆਂ ਨੇ ਸਿਜਦੇ ਕਰਨ ਵਾਸਤੇ ਨਮਸਕਾਰਾਂ ਕਰਨ ਵਾਸਤੇ ਸੰਗਤਾਂ ਦੇਸ਼ਾਂ ਵਿਦੇਸ਼ਾਂ ਚੋਂ ਪੁੱਜਦੀਆਂ ਨੇ ਉੱਥੇ ਮੰਨਤਾਂ ਪੂਰੀਆਂ ਹੁੰਦੀਆਂ ਨੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨ ਪਰਸੇ ਜਾਂਦੇ ਨੇ ਇੱਕ ਪਾਸਾ ਇਹ ਹੈ ਇੱਕ ਪਾਸਾ ਆ ਹੈ ਸਾਧ ਸੰਗਤ ਜੀ ਉਸ ਗੁਰੂ ਦੇ ਸਿੱਖ ਹੈ ਆਪਾਂ ਜਿਸ ਗੁਰੂ ਨੇ ਦੂਸਰਾ ਧਰਮ ਬਚਾਉਣ ਦੀ ਖਾਤਰ ਸਤਿਗੁਰੂ ਪਾਤਸ਼ਾਹ ਜੀ ਨੇ ਸ਼ਹਾਦਤਾਂ ਦਿੱਤੀਆਂ ਗੁਰੂ ਕੇ ਸਿੱਖਾਂ ਨੇ ਸ਼ਹਾਦਤਾਂ ਦਿੱਤੀਆਂ ਅੱਜ ਫਿਰ ਹਿੰਦ ਸਰਕਾਰ ਇਹਨਾਂ ਸਾਰੀਆਂ ਗੱਲਾਂ ਨੂੰ ਭੁੱਲ ਗਈ ਕਿ ਧੰਨ ਗੁਰੂ ਤੇਗ ਬਹਾਦਰ ਸਾਹਿਬ ਦੀ ਬਦੌਲਤ ਹੈ ਮੈਂ ਇੱਕ ਛੋਟੀ ਜਿਹੀ ਬੇਨਤੀ ਕਰਦਿਆਂ ਐਮਰਜੈਂਸੀ ਦੇ ਵੇਲੇ
ਜਦੋਂ ਦਮਦਮੀ ਟਕਸਾਲ ਦੇ 13ਵੇਂ ਮੁਖੀ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ ਮਹਾਂਪੁਰਖ ਆਨੰਦਪੁਰ ਸਾਹਿਬ ਤੋਂ ਬਹੁਤ ਵੱਡਾ ਜਲੂਸ ਲੈ ਕੇ ਆਏ ਸੀ ਤੇ ਇੱਥੇ ਵੱਡੇ ਇਕੱਠ ਦੇ ਵਿੱਚ ਉਦੋਂ ਦੀ ਦੇਸ਼ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਆਈ ਉਹ ਬੋਲਦਿਆਂ ਹੋਇਆਂ ਕਹਿਣ ਲੱਗੀ ਕਿ ਕਦੇ ਇਸੇ ਹੀ ਹਿੰਦ ਦਾ ਬਾਦਸ਼ਾਹ ਹੁਕਮ ਕਰਦਾ ਸੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਕਤਲ ਕਰਨ ਦੇ ਤੇ ਅੱਜ ਵਕਤ ਬਦਲਿਆ ਹੈ ਇਸੇ ਦੇਸ਼ ਦੀ ਬਾਦਸ਼ਾਹ ਅੱਜ ਮੈਂ ਪ੍ਰਧਾਨ ਮੰਤਰੀ ਹੁੰਦਿਆਂ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨ ਪਰਸਣ ਆਈ ਹਾਂ ਤੇ ਲੋਕਾਂ ਨੇ ਚਾਹ ਪਲੂਸਾਂ ਨੇ ਤਾੜੀਆਂ ਮਾਰੀਆਂ ਇੰਦਰਾ ਗਾਂਧੀ ਦੀ ਜੈ ਵੀ ਕਿਹਾ ਤਾਂ ਸੰਤ ਬਾਬਾ ਕਰਤਾਰ ਸਿੰਘ ਖਾਲਸਾ ਜੀ ਨੇ ਖੜੇ ਹੋ ਕੇ ਸਟੇਜ ਤੋਂ ਗੱਲ ਕਹੀ ਕਿ ਅੱਜ ਹਿੰਦੁਸਤਾਨ ਦਾ ਤਖ਼ਤ ਤਾਜਦਾਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਨਮਸਕਾਰ ਕਰਨ ਆਏ ਨੇ ਪਰ ਗੁਰੂ ਤੇਗ ਬਹਾਦਰ ਤੇ ਕੋਈ ਅਹਿਸਾਨ ਕਰਨ ਨਹੀਂ ਆਏ ਜਿੰਨੇ ਰੋਮ ਨੇ ਸਰੀਰ ਤੇ ਰੋਮ ਇੰਨੇ ਵਾਰ ਸਿਰ ਵੱਢ ਕੇ ਵੀ ਦੇ ਦਿਓ ਤਾਂ ਵੀ ਗੁਰੂ ਤੇਗ ਬਹਾਦਰ ਸਾਹਿਬ ਦਾ ਕਰਜ਼ ਨਹੀਂ ਉਤਾਰ ਸਕਦੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਦੀ ਬਦੌਲਤ ਅੱਜ ਹਿੰਦ ਹੈ ਅੱਜ ਹਿੰਦ ਦਾ ਰਾਜ ਹੈ ਤੇ ਜੇ ਗੁਰੂ ਤੇਗ ਬਹਾਦਰ ਸਾਹਿਬ ਸ਼ਹਾਦਤ ਨਾ ਦਿੰਦੇ ਤੇ ਹਿੰਦ ਦੇ ਵਾਰਸ ਕੋਈ ਹੋਰ ਹੋਣੇ ਸੀ ਤਾਂ ਸਾਰਿਆਂ ਸਿੱਖਾਂ ਨੇ ਫਿਰ ਜਕਾਰੇ ਛੱਡੇ ਕੋਈ ਐਸਾ ਮਰਦ ਜਿਹੜਾ ਦੇਸ਼ ਦੀ ਪ੍ਰਧਾਨ ਮੰਤਰੀ ਦੇ ਸਾਹਮਣੇ ਬਚਨ ਕਰ ਸਕਦਾ ਹੈ ਸਾਧ ਸੰਗਤ ਜੀ ਵਕਤ ਬਦਲਦਿਆਂ ਦੇਰ ਨਹੀਂ ਲੱਗਦੀ ਹੁੰਦੀ ਅੱਜ ਗੁਰੂ ਤੇਗ ਬਹਾਦਰ ਸਾਹਿਬ ਦੇ ਸਿੱਖ ਕਿਸਾਨ ਦੇਸ਼ ਭਰ ਦੇ ਕੋਈ ਮੰਗਤੇ ਬਣ ਕੇ ਨਹੀਂ ਆਏ ਇੱਥੇ ਭਖਾਰੀ ਬਣ ਕੇ ਨਹੀਂ ਆਪਣੇ ਹੱਕ ਲੈਣ ਆਏ ਨੇ ਇਹਨਾਂ ਦੇ ਹੱਕਾਂ ਦੇ ਉੱਪਰ ਡਾਕਾ ਪੈ ਰਿਹਾ ਲੁੱਟਿਆ ਜਾ ਰਿਹਾ ਕੋਈ ਮਤਾਂ ਸਮਝੇ ਕਿ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਵਕਤ ਦੇ ਅਨੁਸਾਰ ਸ਼੍ਰੀ ਮੋਦੀ ਜੀ ਦੇ ਮਿੰਟ ਤਰਲੇ ਕਰਨ ਆਏ ਨੇ ਨਹੀਂ ਤੈਨੂੰ ਦਰਸਾਉਣ ਆਏ ਨੇ ਕਿ ਆ ਉਹੀ ਸਿੱਖ ਨੇ ਜਿਹੜੇ ਦੇਗਿਆਂ ਚ ਬੁਲ ਸਕਦੇ ਨੇ ਜਿਹੜੇ ਆਰਿਆਂ ਨਾਲ ਆਪਣੇ ਆਪ ਨੂੰ ਵਢਾ ਸਕਦੇ ਨੇ ਪਰ ਆਪਣੇ ਹੱਕਾਂ ਦੀ ਖਾਤਰ ਅੱਜ ਸ਼ਾਂਤਮਈ ਢੰਗ ਦੇ ਨਾਲ ਕਿੰਨੇ ਦਿਨ ਹੋ ਗਏ ਸਾਧ ਸੰਗਤ ਜੀ 22 ਦਿਨ ਇੱਥੇ ਬੈਠਿਆਂ ਨੂੰ 22 ਦਿਨ ਹੋ ਗਏ ਕਿਤੇ ਸੁਣੀ ਕੋਈ ਗੱਲ ਵੀ ਕੋਈ ਇਹੋ ਜਿਹੀ ਹੁੱਲੜਬਾਜ਼ੀ ਬਾਜੀ ਹੋਈ ਹੋਵੇ ਇਹੋ ਜਿਹਾ ਕੋਈ ਬੱਦਰ ਹੋਇਆ ਹੋਵੇ ਜਾਂ ਆਸੇ ਪਾਸੇ ਦੇ ਦੁਕਾਨਦਾਰਾਂ ਨੂੰ ਕਿਸੇ ਨੂੰ ਤੰਗ ਕੀਤਾ ਹੋਵੇ ਜਿਸ ਢੰਗ ਦੇ ਨਾਲ ਮੈਂ ਹੈਰਾਨ ਹੈ ਅਮੈਰੀਕਾ ਦਾ ਸਾਬਕਾ ਰਾਸ਼ਟਰਪਤੀ ਉਹਦਾ ਬਿਆਨ ਹੈ ਕਿ ਦੁਨੀਆਂ ਨੂੰ ਇੱਕ ਰਾਹ ਦਿਖਾਵਾ ਇਹ ਸੰਘਰਸ਼ ਹੈ ਦੁਨੀਆਂ ਨੂੰ ਰਾਹ ਦਿਖਾਵਾ ਜਿੱਥੇ 14-14 15-15 ਕਿਲੋਮੀਟਰ ਦੇ ਜਾਮ ਨੇ ਲੱਖਾਂ ਲੋਕ ਬੈਠੇ ਨੇ ਪਰ ਇਸ ਤਰ੍ਹਾਂ ਬੈਠੇ ਨੇ ਆਪਣੇ ਘਰੇ ਕੋਈ ਛੋਟਾ ਜਿਹਾ ਫੰਕਸ਼ਨ ਹੋਵੇ ਨਾ ਤੇ 5 ਮਿੰਟਾਂ 'ਚ ਇੱਕ ਵਾਰੀ ਸਟੇਜ ਤੋਂ ਅਨਾਊਂਸਮੈਂਟ ਹੁੰਦਾ ਹੈ ਫਲਾਨੀ ਗੱਡੀ ਪਾਸੇ ਕਰ ਲਓ ਫਲਾਨਾ ਰਾਹ ਜਾਮ ਹੋ ਗਿਆ ਫਲਾਨੇ ਨੂੰ ਤਕਲੀਫ ਹੈ ਉਹਦੇ ਲਈ ਜਲ ਲੈ ਕੇ ਆਓ ਕਦੇ ਸੁਣੀ ਕੋਈ ਇਹ ਅਨਾਊਂਸਮੈਂਟ ਕਿ ਇੱਥੇ ਲੱਖਾਂ ਦੀ ਗਿਣਤੀ ਵਿੱਚ ਟਰਾਲੀਆਂ ਤੇ ਵਹੀਕਲ ਖੜੇ ਹੋਣ ਕਿਸੇ ਨੂੰ ਕਿਹਾ ਹੋਵੇ ਕਿ ਰਾਹ ਜਾਮ ਹੋ ਗਿਆ ਕਿੰਨੀ ਮਰਜ਼ਾਦਾ ਨਾਲ ਕਿੰਨੇ ਡਿਸਿਪਲਨ ਦੇ ਨਾਲ ਗੁਰੂ ਕੇ ਸਿੱਖ ਬੈਠੇ ਨੇ ਤੇ ਅਸੀਂ ਇਸ ਸਟੇਜ ਵੱਲੋਂ ਅੱਜ ਦੀ ਸਰਕਾਰ ਨੂੰ ਫਿਰ ਇੱਕ ਵਾਰੀ ਦਰਸਾਉਣਾ ਚਾਹੁੰਦੇ ਹਾਂ ਕਿ ਇਤਿਹਾਸ ਦੇ ਝਰੋਖੇ ਵਿੱਚ ਝਾਕੋ ਵੇਖੋ ਗੌ ਦੇ ਨਾਲ ਟੱਕੋ ਕਿ ਇਸ ਹਿੰਦ ਨੂੰ ਬਚਾਉਣ ਵਾਲਾ ਕੌਣ ਹੈ ਇਸ ਹਿੰਦ ਦੀ ਰਾਖੀ ਕਰਨ ਵਾਲਾ ਕੌਣ ਹੈ ਅੱਜ ਉਸ ਗੁਰੂ ਦੇ ਚਰਨ ਪਰਸਣ ਵਾਸਤੇ ਲੱਖਾਂ ਹੀ ਕਿਸਾਨਾਂ ਨੇ ਹਮਦਰਦਾਂ ਨੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਸ਼ਹੀਦੀ ਪੁਰਬ ਮਨਾਇਆ ਸਾਧ ਸੰਗਤ ਜੀ ਇਸੇ ਮੰਚ ਤੋਂ ਹਿੰਦ ਸਰਕਾਰ ਨੂੰ ਫਿਰ ਕਿਹਾ ਜਾ ਰਿਹਾ ਹੈ ਕਿ ਦੇਰ ਨਾ ਕਰੋ ਅਗਰ ਚਾਹੁੰਦੇ ਹੋ ਦੇਸ਼ ਵਿੱਚ ਅਮਨ ਸ਼ਾਂਤੀ ਰਹੇ ਤੇ ਫਿਰ ਜਿਹੜੇ ਨਾਅਰੇ ਮਾਰਦੇ ਹੋ ਕਿ ਸਭ ਦੀ ਖੁਸ਼ਹਾਲੀ ਹੋਣੀ ਚਾਹੀਦੀ ਹੈ ਸਭ ਦੀ ਤਰੱਕੀ ਹੋਣੀ ਚਾਹੀਦੀ ਹੈ ਤੇ ਫਿਰ ਇਹਨਾਂ ਲਫ਼ਜ਼ਾਂ ਵੱਲ ਤੱਕੋ ਕਿ ਅੰਨਦਾਤਾ ਜਿਹੜਾ ਸਾਰੇ ਭਾਰਤ ਦਾ ਹੀ ਨਹੀਂ ਸਾਰੇ ਵਰਲਡ ਦਾ ਸਾਧ ਸੰਗਤ ਜੀ ਜਿੱਥੇ ਉਹਨਾਂ ਦੇਸ਼ਾਂ ਦੇ ਵੀ ਕਿਸਾਨ ਨੇ ਕਿਸਾਨ ਸਭ ਤੋਂ ਪਹਿਲਾਂ ਅਨਾਜ ਪੈਦਾ ਕਰਦਾ ਜਿਹੜੇ ਸਾਰੇ ਹੀ ਖਾਂਦੇ ਹਾਂ ਕਿਸੇ ਨਾ ਕਿਸੇ ਢੰਗ ਨਾਲ ਤੇ ਸਾਨੂੰ ਇਸ ਤਰ੍ਹਾਂ ਸਲੂਕ ਕਰਨਾ ਚਾਹੀਦਾ ਜੀ ਜੋ ਕੀ ਕਸ਼ਮੀਰ ਤੋਂ ਜਿਹੜੇ ਪੰਡਿਤ ਆਏ ਸੀ ਮਹਾਰਾਜ ਨੇ ਇਸ ਤਰ੍ਹਾਂ ਦਾ ਸਲੂਕ ਕੀਤਾ ਜਿਵੇਂ ਤੁਸੀਂ ਕਰਦੇ ਹੋ ਨਹੀਂ ਭਾਈ ਉਹਨਾਂ ਨੂੰ ਗਲ ਨਾ ਲਾਇਆ ਬਲਕਿ ਉਹਨਾਂ ਦੀ ਖਾਤਰ ਸ਼ਹਾਦਤ ਦੇ ਦਿੱਤੀ ਤੇ ਅੱਜ ਉਹ ਉਸੇ ਗੁਰੂ ਦੇ ਸਿੱਖ ਸੜਕਾਂ ਤੇ ਰੋਲਣ ਸਾਡੀਆਂ ਮਾਵਾਂ ਸਾਡੇ ਬਜ਼ੁਰਗ
ਤੇ ਫਿਰ ਵੀ ਤੈਨੂੰ ਇਹ ਤੱਕ ਨਾ ਕਹਿਣ ਨਹੀਂ ਤੈਨੂੰ ਤੱਕਣਾ ਚਾਹੀਦਾ ਹੈ ਇਹ ਤੱਕੇ ਤੇ ਤੈਨੂੰ ਤੁਰੰਤ ਜਿਹੜੇ ਕਾਲੇ ਕਾਨੂੰਨ ਬਣਾਏ ਨੇ ਕਿਸਾਨੀ ਦੀ ਤਬਾਹੀ ਵਾਸਤੇ ਜਦੋਂ ਕਦਮ ਚੁੱਕੇ ਆ ਉਹ ਕਦਮ ਪਿਛਾਂ ਕਰ ਲੈ ਇਹ ਤੇਰੇ ਵੀ ਭਲੇ ਨੇ ਭਲੇ ਵਿੱਚ ਨੇ ਤੇ ਦੇਸ਼ ਦੇ ਵੀ ਭਲੇ ਵਿੱਚ ਹੈ ਮੈਂ ਬਹੁਤਾ ਕੁਝ ਨਾ ਕਹਿੰਦਾ ਹੋਇਆ ਸਾਧ ਸੰਗਤ ਜੀ ਜਿੰਨੀਆਂ ਵੀ ਸੰਗਤਾਂ ਨੇ ਸੇਵਾ ਲਈ ਉਪਰਾਲੇ ਕੀਤੇ ਨੇ ਕਿਸੇ ਨੇ ਮੈਡੀਕਲ ਕੈਂਪ ਲਾਏ ਨੇ ਕੋਈ ਲੰਗਰ ਲਾ ਕੇ ਬੈਠਾ ਹੈ ਕੋਈ ਠੰਡ ਦੇ ਵਿੱਚ ਕੰਬਲ ਭੂਰੀਆਂ ਲੋਈਆਂ ਸਾਲ ਚੱਪਲਾਂ ਬੂਟ ਦਵਾਈਆਂ ਕਿੰਨੇ ਕੁ ਪ੍ਰਕਾਰ ਦੀ ਸੇਵਾ ਕਹੀ ਜਾਵੇ ਕੇਵਲ ਸਿੱਖ ਹੀ ਨਹੀਂ ਗੈਰ ਸਿੱਖ ਵੀ ਇਸ ਸੇਵਾ ਦੇ ਵਿੱਚ ਜੁਟੇ ਹੋਏ ਨੇ ਆਹ 15 ਕਿਲੋਮੀਟਰ ਤੱਕ ਜਿੰਨਾ ਆਸਾ ਪਾਸਾ ਆਲਾ ਦੁਆਲਾ ਹੈ ਜਿੰਨੇ ਦੁਕਾਨਦਾਰ ਨੇ ਹੋਟਲਾਂ ਵਾਲੇ ਨੇ ਪੈਟਰੋਲ ਪੰਪਾਂ ਵਾਲੇ ਨੇ ਜਾਂ ਮੌਲ ਨੇ ਦਿਲ ਖੋਲ ਕੇ ਸਾਰੇ ਸਾਥ ਦੇ ਰਹੇ ਨੇ ਸੇਵਾ ਕਰੇ ਉਹਨਾਂ ਦਾ ਵੀ ਧੰਨਵਾਦ ਜਿੰਨੇ ਟਰਾਂਸਪੋਰਟਰ ਨੇ ਉਹਨਾਂ ਨੇ ਖੁੱਲੇ ਦਿਲ ਨਾਲ ਸੰਗਤਾਂ ਨੂੰ ਆਉਣ ਜਾਣ ਦੀਆਂ ਸਹੂਲਤਾਂ ਦਿੱਤੀਆਂ ਸਭ ਦਾ ਹੀ ਭਾਈ ਬਹੁਤ ਬਹੁਤ ਧੰਨਵਾਦ ਹੈ ਨਿਹੰਗ ਸਿੰਘ ਜਥੇਬੰਦੀਆਂ ਸਾਡੀਆਂ ਸ਼੍ਰੋਮਣੀ ਸੰਸਥਾਵਾਂ ਸਾਰੀਆਂ ਨੇ ਦਿਲ ਖੋਲ ਕੇ ਸੇਵਾ ਵਿੱਚ ਹਿੱਸਾ ਪਾਉਣ ਦਾ ਉਪਰਾਲਾ ਕੀਤਾ ਹੈ ਪਰ ਇਸ ਦੇ ਬਾਵਜੂਦ ਸਭ ਨੂੰ ਬੇਨਤੀ ਹੈ ਬਹੁਤ ਸੰਘਰਸ਼ ਲੰਮਾ ਵੀ ਹੋ ਸਕਦਾ ਹੈ ਬਹੁਤ ਮਰਜ਼ਾਦਾ ਦੀ ਲੋੜ ਹੈ ਜਿੰਨੀਆਂ ਅਸੀਂ ਕਿਸਾਨ ਜਥੇਬੰਦੀਆਂ ਦੇ ਆਗੂ ਹੈ ਉਹਨਾਂ ਦਾ ਆਪਾਂ ਕਹਿਣਾ ਮੰਨਣਾ ਡਿਸਿਪਲਿਨ ਵਿੱਚ ਰਹਿਣਾ ਉਹਨਾਂ ਦਾ ਕੋਈ ਨਿੱਜੀ ਕਾਰਜ ਨਹੀਂ ਹੈ ਇਹ ਕਾਰਜ ਆਪਣਾ ਸਭ ਦਾ ਤਾਂ ਹੀ ਆਪਾਂ ਸ਼ਾਮਿਲ ਹੋਇਆ ਨਾ ਜਿੰਨੀਆਂ ਨਿਹੰਗ ਸਿੰਘ ਜਥੇਬੰਦੀਆਂ ਨੇ ਸੰਪਰਦਾਵਾਂ ਨੇ ਸੰਸਥਾਵਾਂ ਨੇ ਸਭ ਨੂੰ ਬੇਨਤੀ ਆ ਆਪਾਂ ਮਰਜ਼ਾਦਾ ਚ ਰਹੋ ਸਭ ਦਾ ਖਿਆਲ ਰੱਖੋ ਇੱਕ ਦੂਸਰੇ ਦਾ ਖਿਆਲ ਰੱਖੋ ਤੇ ਜੋ ਕੁਝ ਸਟੇਜ ਤੋਂ ਕਿਹਾ ਜਾਂਦਾ ਹੈ ਉਹਦੇ ਵਿੱਚ ਧਿਆਨ ਦੇ ਕੇ ਉਹਨੂੰ ਮੰਨੋ ਇਹ ਆਪਣੀ ਏਕਤਾ ਹੀ ਇੱਕ ਬਹੁਤ ਵੱਡੀ ਸ਼ਕਤੀ ਹੈ ਇਹ ਡਿਸਿਪਲਿਨ ਮਰਜ਼ਾਦਾ ਬਹੁਤ ਵੱਡੀ ਤਾਕਤ ਹੈ ਇਸ ਦੇ ਨਾਲ ਹੀ ਜਿੱਤ ਨੇ ਤੁਹਾਡੇ ਕਦਮ ਚੁੰਮਣੇ ਹੈ ਜਿੱਤ ਤੁਹਾਡੇ ਕਦਮਾਂ 'ਚ ਹੀ ਹੈ ਇਸ ਵਾਸਤੇ ਇਹਨਾਂ ਸ਼ਬਦਾਂ ਨਾਲ ਹੀ ਦਾਸ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਨਮਸਕਾਰ ਕਰਦਾ ਹੋਇਆ ਸਾਰੀਆਂ ਹੀ ਸੰਗਤਾਂ ਵੱਲੋਂ ਪ੍ਰਬੰਧਕਾਂ ਦਾ ਬਹੁਤ ਕੋਟਾਨ ਕੋਟ ਧੰਨਵਾਦ ਕਰਦਾ ਹੈ ਜਿਨ੍ਹਾਂ ਨੇ ਦਾਸ ਨੂੰ ਹਾਜ਼ਰੀ ਭਰਨ ਦਾ ਸੁਭਾਗ ਬਖਸ਼ਿਆ ਹੈ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ੋ ਇੱਕ ਵਾਰੀ ਫਤਿਹ ਫਿਰ ਗੱਜ ਕੇ ਬੋਲਣੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ